ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਹਲੋ ਜੀ, ਮੈਂ ਜੀ ਸ਼ੋਕ ਔਡਰ ਕੀਤੀ ਸੀ ਯਾਰ ਈਬੇ ਤੋਂ। ਮੈਂ ਕਿਹਾ ਚਲੋ ਯਾਰ ਤੁਹਾਡੇ ਸਾਹਮਣੇ ਇਹਨੂੰ ਅਨਬਾਕਸਿੰਗ ਕਰੀਏ, ਅਤੇ ਆਪਣੀ ਮਿਹਨਤ ਦੀ ਕਮਾਈ ਨਾਲ ਜੇ ਕੋਈ ਚੀਜ਼ ਖਰੀਦੋ ਤਾਂ ਯਾਰ ਉਹਦਾ ਅਲੱਗ ਹੀ ਇੱਕ ਮਜ਼ਾ ਹੁੰਦਾ ਨਾ। ਚਲੋ ਮੈਂ ਕਿਹਾ ਖਰੀਦੀਏ, ਅਨਬਾਕਸਿੰਗ ਕਰੀਏ, ਤੁਹਾਡੇ ਸਾਹਮਣੇ ਦੱਸੀਏ ਤੁਹਾਨੂੰ ਵੀ ਵੋਚ ਕਿੱਦਾਂ ਦੀ ਹੈਗੀ ਆ। ਬੜਾ ਐਕਸਾਈਟਡ ਹੈਗਾ ਯਾਰ, ਬੜੇ ਦਿਨਾਂ ਤੋਂ ਯਾਰ ਈਬੇ ਤੋਂ ਦੇਖਦਾ ਪਿਆ ਸੀ ਕਿ ਔਡਰ ਕਰੀਏ ਜਾਂ ਨਾ ਕਰੀਏ, ਕਰੀਏ ਜਾਂ ਨਾ ਕਰੀਏ। ਥੋੜ੍ਹੀ ਮਹਿੰਗੀ ਵੋਚ ਸੀਗੀ, ਮੈਂ ਕਿਹਾ ਚਲੋ ਯਾਰ ਕਰ ਹੀ ਦਿੰਦੇ ਔਡਰ, ਕਿਉਂ ਨਾ ਯਾਰ ਕਰੀਏ। ਭੈਣ ਇੰਨੀ ਮਿਹਨਤ ਤਾਂ ਕਰੀ ਨਹੀਂ ਯਾਰ, ਮਿਹਨਤ ਦੀ ਕਮਾਈ ਨਾ ਭਾਵੇਂ ਕੋਈ ਵਧੀਆ ਚੀਜ਼ ਲਿਆਂਦਾ ਤਾਂ ਇੱਕ ਮਜ਼ਾ ਹੀ ਅਲੱਗ ਹੁੰਦਾ। ਆ ਜੀ ਸ਼ੋਕ ਦਾ ਰੈਗੂਲਰ 10 ਜਿਹਦੇ ਜਾਂਦੀ ਹੈ ਜੀ ਸ਼ੋਕ ਵੋਚ। ਮੈਂ ਤਾਂ ਜੀ ਸ਼ੋਕ ਵੋਚ ਦਾ ਦੀਵਾਨਾ ਯਾਰ, ਬਹੁਤ ਵਧੀਆ ਯਾਰ ਇਹ ਵੋਚ। ਮੈਂ ਟੈਂਕ ਦੀ ਤਰ੍ਹਾਂ ਬਿਲਡ ਕੀਤੀਆਂ ਹੁੰਦੀਆਂ ਇਹਨਾਂ ਨੇ। ਲਓ ਜੀ, ਹਾਂ ਲਓ ਦੇਖੋ ਕਿੰਨੀ ਸੋਹਣੀ ਵੋਚ ਹੈ ਯਾਰ ਇਹ। ਡਿਜੀਟਲ ਡਿਸਪਲੇ ਹੈਗਾ ਇਹਦਾ, ਓਲਿਵ ਗ੍ਰੀਨ ਇਹਦੇ ਸਟਰੈਪਸ ਹੈਗੇ ਆ, ਡਿਜੀਟਲ ਅਤੇ ਐਨਾਲੋਗ ਦੋਨੋਂ ਇਹਦੇ ਡਿਸਪਲੇ ਹੈਗੇ ਆ। ਬਹੁਤ ਸੋਹਣੀ ਵੋਚ ਹੈ। ਇਹਨੂੰ ਇਹਦਾ ਨਾਮ ਹੈਗਾ ਵਾ ਜੀ ਸ਼ੋਕ ਮਡ ਮਾਸਟਰ GW1000A3। ਸਾਲਾ ਨਾਮ ਹੀ ਬੜਾ ਵੱਡਾ, ਪਰ ਬਹੁਤ ਸੋਹਣੀ ਵੋਚ ਹੈ ਯਾਰ। ਇਸ ਜਸ ਬੜੇ ਮਹੀਨਿਆਂ ਤੋਂ ਮੈਂ ਕਹਿੰਦਾ 4-5 ਮਹੀਨਿਆਂ ਤੋਂ ਦੇਖ ਰਿਹਾ ਸੀ ਵੋਚ ਕਿ ਮੈਂ ਲਵਾਂ ਜਾਂ ਨਾ ਲਵਾਂ, ਕਨਫਿਊਜ਼ ਸੀਗਾ ਯਾਰ। ਪਰ ਫਾਈਨਲੀ ਮੈਂ ਕਿਹਾ ਚਲੋ ਯਾਰ ਦੇਖੀ ਜਾਂ ਤੋ ਮੈਂ ਲੈ ਲਓ ਵਧੀਆ। ਅਤੇ ਮੇਰੇ ਕੋਲ ਪਹਿਲਾਂ ਵੀ ਇੱਕ ਜੀ ਸ਼ੋਕ ਲਿੱਤੀ ਸੀ ਮੈਂ 1 ਸਾਲ ਪਹਿਲਾਂ, ਉਹ ਆਵਲੀ ਰੇਂਜ ਮੈਨ ਕੇਸੀਓ ਜੀ ਸ਼ੋਕ, ਇਹਦਾ ਨਾਮ ਹੈਗਾ ਵੈ ਕੇਸੀਓ ਜੀ ਸ਼ੋਕ GW9400। ਅਤੇ ਓਲਿਵ ਗ੍ਰੀਨ ਮੈਨੂੰ ਬੜਾ ਵਧੀਆ ਲੱਗਦਾ ਯਾਰ, ਇਹਦਾ ਆਰਮੀ ਮਿਲਟਰੀ ਜਿਹਾ ਲੁੱਕ ਜਾਣਾ। ਅਤੇ ਇਹਦਾ ਡਿਜੀਟਲ ਡਿਸਪਲੇ ਹੈਗਾ ਵਾ, ਅਤੇ ਇਹਦਾ ਡਿਜੀਟਲ ਅਤੇ ਐਨਾਲੋਗ ਦੋਨੋਂ ਹੈਗਾ। ਅਤੇ ਲਓ ਵੀ 2 ਜੀ ਸ਼ੋਕ ਵੋਚ ਹੋ ਗਈਆਂ। ਆਪਣੀ ਮਿਹਨਤ ਦੀ ਕਮਾਈ ਨਾਲ ਇੱਕ ਯਾਰ ਮਜ਼ਾ ਹੀ ਅਲੱਗ ਹੁੰਦਾ ਵਾ। ਅਤੇ ਦੋਸਤੋ ਪੰਜਾਬੀਓ, ਤੁਸੀਂ ਵੀ ਮਿਹਨਤ ਕਰਿਆ ਕਰੋ ਲਾਈਫ ਦੇ ਵਿੱਚ, ਕਦੀ ਵੀ ਘਬਰਾਉਣਾ ਨਹੀਂ, ਜਿਹੜੀ ਮਰਜ਼ੀ ਮੁਸ਼ਕਲ ਆ ਜੇ ਯਾਰ। ਦੇਖੋ ਯਾਰ ਕਿੰਨੀ ਖੁਸ਼ੀ ਹੁੰਦੀ ਹੈ ਨਾ, ਆਪਣੀ ਮਿਹਨਤ ਦੀ ਕਮਾਈ ਨਾਲ ਕੁਛ ਚੀਜ਼ ਲਵੋ, ਅਤੇ ਇਹਦਾ ਇੱਕ ਅਲੱਗ ਹੀ ਇੱਕ ਜਿਹਨੂੰ ਕਹਿੰਦੇ ਨਾ ਇੱਕ ਸੈਟਿਸਫੈਕਸ਼ਨ ਜੀ ਮਿਲਦੀ ਯਾਰ ਇੱਕ ਨਾ। ਚਲੋ ਯਾਰ ਮੈਂ ਸੋਚਿਆ ਚਲੋ ਮੈਂ ਵੀ ਚਲੋ ਤੁਹਾਨੂੰ ਜ਼ਿਆਦਾ ਉਹ ਨਹੀਂ ਦਿੰਦਾ, ਕੀ ਕਹਿੰਦੇ ਉਹਨੂੰ ਪ੍ਰਵਚਨ, ਕੀ ਕਹਿੰਦੇ ਉਹਨੂੰ ਪ੍ਰਵਚਨ ਵੀ ਨਹੀਂ ਕਹਿਣਾ ਚਾਹੀਦਾ, ਪਰ ਅੱਜ ਕੱਲ੍ਹ ਬਾਬੇ ਵੀ ਬੜੇ ਬਦਨਾਮ ਹੁੰਦੇ ਪਏ ਆ। ਮੈਂ ਬਸ ਤੁਹਾਨੂੰ ਇੱਕ ਦਈ ਦੱਸਦਾ ਪਿਆ ਗੱਲ ਸ਼ੇਅਰ ਕੀਤੀ, ਮੈਂ ਕਿਹਾ ਚਲੋ ਯਾਰ ਇੱਕ ਵੋਚ ਆਈ ਮੇਰੀ ਅੱਜ, ਅਤੇ ਅਨਬੋਕਸਿੰਗ ਕਰੀ ਤੁਹਾਡੇ ਸਾਹਮਣੇ। ਓਕੇ, ਟੇਕ ਕੇਅਰ, ਬਾਏ।